ਜੀ ਚਾਹੇ ਪੰਛੀ ਹੋ ਜਾਵਾਂ, ਉੱਡਦਾ ਜਾਵਾਂ, ਗਾਉਂਦਾ ਜਾਵਾਂ, ਅਣਛੂ ਸਿਖਰਾਂ ਨੂੰ ਛੂ ਪਾਵਾਂ, ਇਸ ਦੁਨੀਆਂ ਦੀਆਂ ਰਾਹਾਂ ਭੁੱਲ ਕੇ ਫੇਰ ਕਦੀ ਵਾਪਸ ਨਾ ਆਵਾਂ, ਜੀ ਚਾਹੇ ਪੰਛੀ ਹੋ ਜਾਵਾਂ। ਜਾਂ ਇਸ਼ਨਾਨ ਕਰਾਂ ਵਿੱਚ ਜਮ ਜਮ, ਲਾਡੀਕਾਂ ਪੀਆਂ ਡਾਂ ਦਾ ਪਾਣੀ, ਮਾਨ ਸਰੋਵਰ ਦੇ ਬੈ ਕੰਢੇ ਟੁੱਟਾ ਜਿਹਾ ਇੱਕ ਗੀਤ ਮੈਂ ਗਾਵਾਂ, ਜਾਂ ਬੈਠਾਂ ਵਿੱਚ ਖਿੜੀਆਂ ਰੋਈਆਂ, ਫੱਕਾਂ ਪਾਉਣਾ ਇਤਰ ਸੰਜੋਈਆਂ, ਹਿਮ ਟੀਸੀਆਂ ਮੋਈਆਂ ਮੋਈਆਂ, ਯੁਗਾਂ ਯੁਗਾਂ ਤੋਂ ਕੱਕਰ ਹੋਈਆਂ, ਘੁੱਟ ਕਲੇਜੇ ਮੈਂ ਗਰਮਾਵਾਂ, ਜੀ ਚਾਹੇ ਪੰਛੀ ਹੋ ਜਾਵਾਂ। ਹੋਏ ਆਲਣਾ ਵਿੱਚ ਸ਼ਤੂਤਾਂ, ਜਾਂ ਵਿੱਚ ਜੰਡ ਕਰੀਰ ਸਰੂਟਾਂ, ਆਉਣ ਪੁਰੇ ਦੇ ਸੀਤ ਫਰਾਟੇ, ਲਚਕਾਰੇ ਇਉਂ ਲੈਣ ਡਾਲੀਆਂ, ਜਿਉਂ ਕੋਈ ਡੋਲੀ ਖੇਡੇ ਜੜੀਆਂ, ਵਾਲ ਖਲਾਰੀ ਲੈ ਲੈ ਝੂਟਾਂ। ਇੱਕ ਦਿਨ ਐਸਾ ਝੱਖੜ ਝੁੱਲੇ, ਉੱਡ ਪੁੱਡ ਜਾਵਣ ਸਭੇ ਤੀਲੇ, ਬੇਘਰ ਬੇਦਰ ਮੈਂ ਹੋ ਜਾਵਾਂ, ਸਾਰੀ ਉਮਰ ਪੀਆਂ ਰਸ ਗਮ ਦਾ, ਇਸ ਨਸ਼ੇ ਵਿੱਚ ਜਿੰਦ ਹੰਡਾਵਾਂ, ਜੀ ਚਾਹੇ ਪੰਛੀ ਹੋ ਜਾਵਾਂ, ਜੀ ਚਾਹੇ ਪੰਛੀ ਹੋ ਜਾਵਾਂ। ਸ਼ਿਵ ਕੁਮਾਰ ਬਟਾਲਵੀ ਜੀ ਦੀ ਖੂਬਸੂਰਤ ਰਚਨਾ ਦੋਸਤੋ ਤੁਸੀਂ ਸੁਣ ਰਹੇ ਸੀ। ਉਮੀਦ ਕਰਾਂਗਾ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਮੁੜ ਮਿਲਾਂਗੇ ਇੱਕ ਹੋਰ ਨਵੀਂ ਕਵਿਤਾ ਜਾਂ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।